सत श्री अकाल जी, तुसी देख रहे हो अर्श टीवी। तो अज पंजाब विधानसभा के बजट सैशन दौरान खूब हंगामा होया है। मुख्यमंत्री भगवंत मान अते विरोधी धिर नेता प्रताप सिंह बाजवा जिहड़े आमो सामने हो गए ने। तो प्रताप सिंह बाजवा गल कर रहे थे तो उन्होंने कहा कि विजिलेंस के दफ्तर उत्ते आम आदमी पार्टी का झंडा है जिहड़ा लगा देना चाहिए है, क्योंकि कुछ दिन पहला राघव चड्ढा वालों एक बयान दिता गया सी कि वक्खो वक्ख पोलीटिकल पार्टियां जिहड़ियां विरोधी पार्टियां ने उन्हां दे उपर रेड आ जिहड़ी उह बीजेपी वालों करवाई जा रही है, केंद्रीय एजेंसियां नूं विरोधी पार्टियां खिलाफ़ वरत्या जा रहा है। तो राघव चड्ढा ने कहा सी कि वक्ख-वक्ख पार्टियां ने जिहड़ियां उन्हां नूं अपने दफ्तरां ते बीजेपी का झंडा लगा लेना चाहिए है, जिसते निशाना साधे हुए यही गल उन्होंने पंजाब सरकार नूं कही सी कि विजिलेंस दफ्तर के उत्ते आम आदमी पार्टी का झंडा है जिहड़ा वो लगा लेना चाहिए है। जिस तों बाद सीएम भगवंत मान भड़क जाते हैं, कई सवाल ने जिहड़े कई गल्लां ने जिहड़ियां वो प्रताप बाजवा वालों की जांदियां ने, अते सीएम भगवंत मान वालों उन्हां दा विरोध आ जिहड़ा वो किया जाता है। जिस तों बाद तिखी बहस तों बाद विधानसभा दे विच खूब हंगामा हुंदा है। तो हुण जदों ब्रेक तो बाद दोबारा विधानसभा सैशन जुड़िया है तो उत्थे मुख्यमंत्री भगवंत मान नहीं पहुँचे, जिस तो बाद विरोधी धिरा जिहड़ा वो मंग कर रहा है कि सीएम मान नूं विरोधी धिर खिलाफ़ बोलियां गल्लां ते माफ़ी मंगनी चाहिए है। किस प्रकार का माहौल बनिया अज पंजाब विधानसभा के अंदर, आओ देखते हाँ। जरूर करो, फिर अपनी भी तैयारी रखियो। चंद दिन ही लगने ने, चंद दिन ही लगने ने, दिल्ली वाले आके तुहाडे गवांढ च पैण वाले दे। चार दिन तुसी ओ बठिंडे वाला फड़िया क्यों नहीं एमएलए जी? ओ अंदर है जी। नहीं ओ हुण अंदर होया। नहीं तुसी तां बैठे ने, थोड़े तां जे बैठे ने, इत्थी केड़े इत्थी बैठे ने, मैं दस देना केड़े बैठे बैठी जिन्ना दे गैंगस्टर नाम जुड़दे ने, नाम जुड़दे गैंगस्टर दा मतलब जी जेड़े इत्थे बैठे सी फ्रंट रो वाले, हां डेढ़ साल पहला किथे ने? नहीं ਉਹ ਕਿਤੇ ਵੀ ਹੋਣ। ਕੈਪਟਨ ਮੰਦੀ ਕਿੱਥੇ ਆ? ਸੁਨੀਲ ਜਾਖੜ ਕਿੱਥੇ ਆ? ਉਹ ਪਹਿਲੀ ਵਾਰ ਗੁਰਦੀਪ ਕਾਂਗੜ ਕਿੱਥੇ ਆ? ਬਲਵੀਰ ਸਿੱਧੂ ਕਿੱਥੇ ਆ? ਨਹੀਂ ਉਹ ਸਾਨੂੰ ਪੁੱਛਦੇ ਆ। ਮਨਪ੍ਰੀਤ ਬਾਦਲ ਕਿੱਥੇ ਆ? ਮਨਪ੍ਰੀਤ ਬਾਦਲ ਕਿੱਥੇ ਆ? ਨਹੀਂ ਨਹੀਂ ਤੁਹਾਡਾ ਭਰਾ ਫਤਿਹ ਜੰਗ ਬਾਜਵਾ ਕਿੱਥੇ ਆ? ਉਹ ਕਿਤੇ ਹੋਏਗਾ, ਉਹ ਦੱਸ ਸਕਦੇ ਨੇ? ਉਹ ਤਾਂ ਉਧਰ ਚਲੇ ਗਏ। ਜੇ ਸੱਤਾ ਬਦਲ ਗਈ, ਸੱਤਾ 'ਚ ਨਹੀਂ ਰਹੇ ਤਾਂ ਮਤਲਬ ਇਹ ਨਹੀਂ ਕਿ ਬਚ ਜਾਓਗੇ। ਚਾਹੇ ਬੀਜੇਪੀ ਚਲੇ ਜਾਓ, ਚਾਹੇ ਬੀਜੇਪੀ ਚਲੇ ਜਾਓ, ਜੇ ਪੰਜਾਬ ਦਾ ਪੈਸਾ ਖਾਧਾ ਅੰਦਰ ਹੋਵੋਗੇ। ਕੱਲ ਮੈਂ ਛੱਤੀਸਗੜ੍ਹ ਗਿਆ, ਇਹ ਉਸ ਤੋਂ ਪਹਿਲਾਂ ਰਾਜਸਥਾਨ, ਤੇ ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਅੰਡਾਨੀਆਂ ਨੂੰ ਤੁਸੀਂ ਮਾਇਨਾ ਦੇ ਰੱਖੀਆਂ ਨੇ, ਤੇ ਵੈਸੇ ਕਾਂਗਰਸ ਪਾਰਟੀ ਨੇ ਤੁਹਾਡੇ ਅੰਡਾਨੀ ਦੇ ਠੇਕੇ ਨੇ ਦਿੱਲੀ ਸਾਰੇ। ਬਹਿ ਜਾਓ, ਟੱਕੇ ਰਹੋ, ਇੱਥੇ ਵੀ ਦੋ ਕੋਈ ਨਾ ਕੋਈ ਟੱਕੇ ਰਹੋ, ਇੱਥੇ ਵੀ ਕੁਝ ਨਿਕਲੂਗਾ, ਟੱਕੇ ਰਹੋ। ਚਲੋ ਤੁਸੀਂ ਕਰ ਲਓ ਜੀ, ਬਹਿ ਜਾਓ। ਮਾਨਾ ਮੇਰੀ ਕਮੀਜ਼ 'ਤੇ ਲੱਖੋਂ ਦਾਗ ਹੈ, ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ, ਸਾਡੇ ਧੱਬੇ ਨਹੀਂ ਹੈਗੇ, ਤੁਹਾਡੇ ਕੋਲ ਧੱਬੇ ਨੇ। ਇਹ ਧੱਬਾ ਇਸ ਗੱਲ ਲਈ ਕਿਉਂਕਿ ਕਮੀਜ਼ ਹੈ ਪਾਟਣ ਵਾਲੀ ਹੈ। कल तुहाडे कांग्रेस इन्नी काली मची भी भगवंत मान नूं गालां कढ़न दा टाइम मिल गया। G20 कैंसल हो गया, करो करो करो, तुहाडे एमपी ने प्रेस कॉन्फ्रेंस करती, बाजवा साहब अखां मिलाओ। सेंट्रल गवर्नमेंट ले करना पे तो यह मैं तुहानू कहना चाहांगा कि तुहाडे को अपॉर्चुनिटी है, वी विल फुली बैक यू, बट इहदे विच दूजी गल मैं हुण अगले गल कर लवां। राघव चड्ढा जी का कल मैं बयान पढ़ रहा है कि यार जिनी ओपोजिशन पार्टीज नूं उन्हां दे सारे लीडरां नूं हर रोज़ CBI, रोज़ ED, रोज़ NIA रेड कर रही, तो उन्होंने राय दित्ती कि सारिया के दफ्तरां दे उत्ते भाजपा का झंडा ला दो। तो मैं तुहानूं भी कहना चाहना, लैट अस मूव फॉरवर्ड। हुण कल नूं सानूं मजबूर ना कर दिओ कहण नूं कि विजिलेंस दे दफ्तर दे उत्ते भी आम आदमी पार्टी का झंडा ला दी। इह कब तों बाहर निकली, कुछ नहीं लभणा इहदे च। आ गल बिल्कुल अच्छी राय दित्ती, एक मिनट नहीं मेरी सुनो, फिर कर लो तुसीं रांझा राजी, असीं इह जरूर करो, जरूर करो, फिर ऐ करो, फिर अपने वल भी ध्यान करो। फिर कौन जी तुसीं? ओह मैनूं सूरजे वाले दा नहीं पता, आपां अपनी गल कर। फिर एक मिनट, फिर मेरी गल सुनो ना, मैं नहीं ये गल कही विजिलेंस ना, मैं क्या फिर बराबर करो,
डेरा सराड़ी साहब तुम ड्रॉप किए ने, ये की गल वखरे ने, वाई हैव यू ड्रॉप्ड हिम? ਕਿਹੜੇ 40 ਆ ਦੇ ਸਭ ਲੈ ਕੇ ਗਏ ਸੀ ਸੋਨੀਆ ਗਾਂਧੀ ਕੋਲੇ ਕਿਆ 40 ਜਿਹੜੇ ਨੇ ਕਿਹੜੇ 40 ਆ ਦੇ 40 ਦੀ ਲਿਸਟ ਦਿੱਤੀ ਸੀ ਮਾਨ ਸਾਹਿਬ ਉਸੋਂ ਕਿਹਾ ਗਿਆ ਹਾਈ ਕਮਾਂਡ ਵੱਲੋਂ ਕਿ ਲਿਸਟ ਦੱਬ ਲਓ ਕਾਂਗਰਸ ਦੀ ਬਦਨਾਮੀ ਹੋਊਗੀ ਮੇਰੀ ਗੱਲ ਸੁਣੋ ਤੁਸੀਂ ਪੰਜਾਬ ਦੀ ਬਦਨਾਮੀ ਝੱਲੋਗੇ ਪਰ ਕਾਂਗਰਸ ਦੀ ਨਹੀਂ ਝੱਲਦੇ ਮਾਨ ਸਾਹਿਬ ਮੇਰੀ ਬੇਨਤੀ ਸੁਣ ਲਓ ਜੀ ਮੈਂ ਤੁਹਾਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵਿਜੀਲੈਂਸ ਆਮ ਆਦਮੀ ਪਾਰਟੀ ਦੀ ਝੰਡਾ ਲਾ ਦਈਏ ਤੇ ਮੇਰੀ ਸੁਣ ਲਓ ਮੇਰੀ ਸੁਣ ਲਓ ਤੁਸੀਂ ਵੋਟ ਆਉਣਗੇ ਜੀ ਜ਼ਰੂਰ ਕਰੋ ਜ਼ਰੂਰ ਕਰੋ ਜ਼ਰੂਰ ਕਰੋ ਫਿਰ ਆਪਣੀ ਵੀ ਤਿਆਰੀ ਰੱਖਿਓ ਚੰਦ ਦੇ ਨਹੀਂ ਲੱਗਣੇ ਨੇ ਚੰਦ ਦੇ ਨਹੀਂ ਲੱਗਣੇ ਨੇ ਦਿੱਲੀ ਵਾਲੇ ਆ ਕੇ ਤੁਹਾਡੇ ਗਵਾਂਢ ਚ ਪੈਣ ਵਾਲੇ ਦੇ ਬਾਬਾ ਫਿਰ ਠੀਕ ਤੁਸੀਂ ਆਪਣੀ ਪਾਰਟੀ ਬਚਾ ਲਓ ਤੁਸੀਂ ਆਪਣੀ ਪਾਰਟੀ ਬਚਾ ਲਓ ਪਹਿਲਾਂ ਬਾਅਦ ਅਸੀਂ ਬਚੇ ਹੀ ਬਚੇ ਆ ਸਾਨੂੰ ਕੋਈ ਫਿਕਰ ਨਹੀਂ ਮੈਂ ਤਾਂ ਤੁਹਾਨੂੰ ਬਚਾ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ ਕਿ ਆਪਣੀ ਵੀ ਤੇਰੀ ਰੱਖਿਓ ਮਤਲਬ ਥ੍ਰੈਟ ਕਰ ਰਹੇ ਹੋ ਤੁਸੀਂ ਕਿਦੋਂ ਕਿ ਤੁਸੀਂ ਆਪਣੀ ਵੀ ਤੇਰੀ ਰੱਖਿਓ ਤੁਹਾਡੀ ਵੀ ਜਿਹੜਾ ਸਾਡੇ ਚੋਂ ਗਲਤੀ ਕਰੂਗਾ ਉਹ ਵੀ ਅੰਦਰ ਜਾਊਗਾ ਉਹੀ ਤੁਹਾਡੇ ਇੱਥੇ ਬਾਜਵਾ ਸਾਹਿਬ ਜਿਹੜਾ ਸਾਡੇ ਚੋਂ ਗਲਤੀ ਕਰੇਗਾ ਉਹ ਵੀ ਅੰਦਰ ਜਾਊਗਾ ਪਰ ਆਪਣੇ ਵਾਲਿਆਂ ਨੂੰ ਬਚਾਓ ਨਾ ਕਿ ਵਿਜੀਲੈਂਸ ਤੇ ਝੰਡਾ ਲਾ ਦਿਓ ਕੀ ਤੇ ਕਰ ਕੀ ਰਹੇ ਹੋ ਕੀ ਕਰ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਚਾਰ ਦਿਨ ਤੁਸੀਂ ਉਹ ਬਠਿੰਡੇ ਵਾਲਾ ਫੜਿਆ ਕਿਉਂ ਨਹੀਂ ਆ ਪਹਿਲੇ ਜੀ ਉਹ ਅੰਦਰ ਹੈ ਜੀ ਨਹੀਂ ਉਹ ਹੁਣ ਅੰਦਰ ਹੋਇਆ ਨਹੀਂ ਤੁਸੀਂ ਤਾਂ ਆ ਬੈਠੇ ਨੇ ਥੋੜਾ ਤਾਂ ਅਜੇ ਬੈਠੇ ਨੇ ਇੱਥੇ ਕਿਹੜੇ ਇੱਥੇ ਬੈਠੇ ਨੇ ਮੈਂ ਦੱਸ ਦੇਣਾ ਕਿਹੜੇ ਬੈਠੇ ਬੈਠੀ ਨੇ ਜਿਨ੍ਹਾਂ ਦੇ ਗੈਂਗਸਟਰ ਨਾਲ ਜੁੜਦੇ ਨੇ ਉਹਦਾ ਮਤਲਬ ਨਾਮ ਜੁੜਦੇ ਗੈਂਗਸਟਰ ਨਾਲ ਉਹਦਾ ਮਤਲਬ ਚੀਫ ਮਿਨਿਸਟਰ ਦੀ ਇਨਕੁਆਇਰੀ ਕਿਸੇ ਚੀਜ਼ ਦੀ ਜਾਂਚ ਕਰਨ ਨੂੰ ਇਹ ਕਿਸੇ ਚੀਜ਼ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ मतलब गल तुहानू समझ नहीं आ रही करो फिर अपनी भी तैयारी संसोधिया तो बाद रखो फिर एक अद्धे अपने भी नाल ही कराओगे साहब जिन्हें पंजाब का एक भी पैसा खाधा ਤੇ ਉਹ ਪੈਸੇ ਬਾਰੇ ਕੋਈ ਬੰਦਾ ਕਹੇ ਮੇਰੇ ਤੋਂ ਹਿਸਾਬ ਨਾਲ ਲਈ ਇਹੋ ਜੀ ਗੱਲ ਮੈਨੂੰ ਸਮਝ ਨਹੀਂ ਆਉਂਦੀ ਅਸੀਂ ਕਿਸੇ ਨੇ ਨਹੀਂ ਕਿਹਾ ਕਿ ਕੋਈ ਹਿਸਾਬ ਨਾ ਲਓ ਅਸੀਂ ਇਹ ਬਿਲਕੁਲ ਨਹੀਂ ਕਿਹਾ ਅਸੀਂ ਤੇ ਕਿਹਾ ਫਿਰ ਆਪਣਾ ਹਿਸਾਬ ਦੋ ਚੇਅਰ ਰੋਡੈਸ ਕੀਤਾ ਜਾਵੇ ਫਿਰ ਤੁਹਾਡੇ ਸਰਦਾਰੀ ਸਾਹਿਬ ਬਾਹਰ ਕਿਸ ਤਰ੍ਹਾਂ ਨੇ ਤੁਸੀਂ ਡ੍ਰੌਪ ਕੀਤਾ ਵਾਈ ਹੀ ਹੈਜ਼ ਨਾਟ ਬੀਨ ਪੁੱਟ ਇਨ ਬਾਜਵਾ ਜੀ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਬਾਜਵਾ ਜੀ ਚੇਅਰ ਰੋਡੈਸ ਕੀਤਾ ਜਾਵੇ ਫਿਰ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਡੀਐਮ ਸਾਹਿਬ ਸਰ ਇਹਨਾਂ ਨੂੰ ਕਿਉਂ ਨਹੀਂ ਅੰਦਰ ਫੜਿਆ ਜੀ ਜਿਹੜੇ ਇੱਥੇ ਬੈਠੇ ਸੀ ਫਰੰਟ ਰੋ ਵਾਲੇ ਹਾਂ ਡੇਢ ਸਾਲ ਪਹਿਲਾਂ ਕਿੱਥੇ ਨੇ ਨਹੀਂ ਉਹ ਕਿਤੇ ਵੀ ਹੋਣ ਕੈਪਟਨ ਮੰਡੀ ਕਿੱਥੇ ਆ ਸੁਨੀਲ ਜਾਖੜ ਕਿੱਥੇ ਆ ਉਹ ਪਹਿਲੀ ਵਾਰ ਗੁਰਦੀਪ ਕਾਂਗੜ ਕਿੱਥੇ ਆ ਬਲਵੀਰ ਸਿੱਧੂ ਕਿੱਥੇ ਆ ਨਹੀਂ ਉਹ ਸਾਨੂੰ ਪੁੱਛਦੇ ਹੋ ਮਨਪ੍ਰੀਤ ਬਾਦਲ ਕਿੱਥੇ ਆ ਮਨਪ੍ਰੀਤ ਬਾਦਲ ਕਿੱਥੇ ਆ ਨਹੀਂ ਨਹੀਂ ਤੁਹਾਡਾ ਭਰਾ ਫਤਿਹ ਜੰਗ ਬਾਜਵਾ ਕਿੱਥੇ ਆ ਉਹ ਕਿਤੇ ਹੋਏਗਾ ਉਹ ਤਾਂ ਸਕਦੇ ਨੇ ਉਹ ਤਾਂ ਉੱਧਰ ਚਲੇ ਗਏ ਆ ਇਹ ਸੁਰਜੇ ਵਾਲਾ ਕਹਿ ਰਹੇ ਸੀਗੇ ਬੰਗਲੌਰ ਚ ਕਿ ਜੇ ਪਾਰਟੀ ਸੱਤਾ ਬਦਲ ਗਈ ਇਸਕਾ ਮਤਲਬ ਇਹ ਨਹੀਂ ਹੈ ਕਿ ਬੀਜੇਪੀ ਵਾਲੇ ਬਚ ਜਾਣਗੇ ਇੱਥੇ ਅਸੀਂ ਇਹੀ ਗੱਲ ਕਹਿੰਦੇ ਆ ਜੇ ਸੱਤਾ ਬਦਲ ਗਈ ਸੱਤਾ ਚ ਨਹੀਂ ਰਹੇ ਦਾ ਮਤਲਬ ਇਹ ਨਹੀਂ ਕਿ ਬਚ ਜਾਓਗੇ ਚਾਹੇ ਬੀਜੇਪੀ ਚਲੇ ਜਾਓ ਚਾਹੇ ਬੀਜੇਪੀ ਚਲੇ ਜਾਓ ਜੇ ਪੰਜਾਬ ਦਾ ਪੈਸਾ ਖਾਦਾ ਅੰਦਰ ਹੋਵੋਗੇ ਮਾਨ ਸਾਹਿਬ ਕੋਈ ਨਹੀਂ ਤੁਸੀਂ ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ ਵਾਂਸ ਅਗੇਨ ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ ਅਸੀਂ ਇਹ ਕਹਿ ਰਹੇ ਆ ਫਿਰ ਤਿਆਰੀ ਰੱਖੋ ਇੱਥੇ ਵੀ ਕੰਮ ਅਰੰਭਿਆ ਗਿਆ ਡਟ ਕੇ ਇੱਥੇ ਵੀ ਕੰਮ ਅਰੰਭਿਆ ਗਿਆ राहुल गांधी बड़े वधिया तरीके नाल सवाल उठाउंदे ने अडानियां दा मोदी नाल रिश्ते बारे आवाज उठाई ठीक है जी अगले दिन मोदी ने जवाब दिता उस दिन आए नहीं नो प्रॉब्लम पर कल मैं छत्तीसगढ़ गया ਇਹ ਉਸ ਤੋਂ ਪਹਿਲਾਂ ਰਾਜਸਥਾਨ ਤੇ ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਅੰਡਾਨੀਆਂ ਨੂੰ ਤੁਸੀਂ ਮਾਇਨਾ ਦੇ ਰੱਖੀਆਂ ਨੇ ਤੇ ਵੈਸੇ ਕਾਂਗਰਸ ਪਾਰਟੀ ਨੇ ਤੁਸੀਂ ਠੇਕੇ ਦੇਤੇ ਉਹਨੂੰ ਦਿੱਲੀ ਕਾਂਗਰਸ ਪਾਰਟੀ ਅੰਡਾਨੀ ਨੂੰ ਦਿੱਲੀ ਦੇ ਵਿੱਚ ਅੰਡਾਨੀ ਨੂੰ ਮਾਇਨਾ ਦੇ ਰੱਖੀਆਂ ਨੇ ਛੱਤੀਸਗੜ੍ਹ ਤੇ ਰਾਜਸਥਾਨ ਚ ਵੈਸੇ ਬਿਲਕੁਲ ਤੁਸੀਂ ਤੁਹਾਡੇ ਅੰਡਾਨੀ ਦੇ ਠੇਕੇ ਨੇ ਦਿੱਲੀ ਸਾਰੇ ਬਹਿ ਜਾਓ ਟੱਕੇ ਰੋ ਇੱਥੇ ਵੀ ਦੋ ਕੋਈ ਨਾ ਕੋਈ ਟੱਕੇ ਰੋ ਇੱਥੇ ਵੀ ਕੁਝ ਨਿਕਲੂਗਾ ਟੱਕੇ ਰੋ ਚਲੋ ਤੁਸੀਂ ਕਰ ਲਓ ਜੀ ਬੈਠੋ ਮਾਨਾ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ ਸਾਡੇ ਧੱਬੇ ਨਹੀਂ ਹੈਗੇ ਤੁਹਾਡੇ ਕੋਲ ਧੱਬੇ ਨੇ ਇਹ ਧੱਬਾ ਇਸ ਗੱਲ ਨਹੀਂ ਕਿਉਂਕਿ ਕਮੀਜ਼ ਹੈ ਪਾਟਣ ਵਾਲੀ ਹੈ ਮਾਨਯੋਗ ਧੱਬਾ ਨਹੀਂ ਹੈ ਕਮੀਜ਼ ਹੀ ਪਾਟ ਜਾਣੀ ਧੱਬਾ ਕਿੱਥੇ ਰਹਿ ਜਾਣਾ अरविंद केजरीवाल साहब उन्हें गारंटी दी थी कि 20,000 करोड़ रुपया मैं तुहानू रेत चो इकट्ठा करके दूं हर साल का किन्ने होए ने 20,000 ਕਰੋੜ ਫੜੇ ਨੇ ਔਰ ਕੌਣ ਕੌਣ ਨੇ
और चन्नी भी नाम है, चन्नी का नाम है उच्च, और चन्नी के जेडे चहेते ने इत्थे बैठे ने थोड़ा मुंह परा कर लेंदे उदों जदों तेरी गल हुंदी है, सारे हैगे ने, कोई गल सारे हैगे ने। मैं कहदा मैं कह जी चिट्ठे एडे एडे ने ਤੁਸੀਂ ਦੇਖੋਗੇ ਜਿਹੜੀਆਂ ਪਬਲਿਕ ਮਾਈਨਾਂ ਅਸੀਂ ਚਲਾਤੀਆਂ 5.5 ਫੁੱਟ ਵਾਲੀਆਂ ਪਹਿਲਾਂ ਕਿਉਂ ਨੀ ਚਲਾਈਆਂ, ਹੁਣ 9.5 ਨੂੰ ਚਲਾਈਆਂ ਤੁਸੀਂ? ਨਹੀਂ ਨਹੀਂ 5.5 ਰੁਪਏ ਫੁੱਟ ਉੱਥੋਂ ਮਿਲਦਾ, ਇੰਨੀ ਕਾਲੀ ਮੱਚੀ ਵੀ ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਟਾਈਮ ਮਿਲ ਗਿਆ, G20 ਕੈਂਸਲ ਹੋ ਗਿਆ, ਕਰੋ ਕਰੋ ਕਰੋ, ਤੁਹਾਡੇ MP ਨੇ ਪ੍ਰੈਸ ਕਾਨਫਰੰਸ ਕਰਤੀ, ਮੈਨੂੰ ਗਾਲਾਂ ਕੱਢਣ ਦੀ ਇੰਨੀ ਕਾਲੀ ਕਾਹਦੀ ਹੁੰਦੀ ਹੈ ਯਾਰ? ਤੁਹਾਡਾ ਕਾਗਜ਼ ਪੱਤਰ ਵੀ ਦੇਖ ਲਿਆ MP ਹੋ ਸਕਦਾ ਹੋ ਗਿਆ, ਹਾਂਜੀ ਨਹੀਂ ਹੋਇਆ ਤੁਸੀਂ ਪਿਆਦੇ 5.5 ਰੁਪਏ ਸਾਡੇ ਮਿਨਿਸਟਰ ਬੈਠੇ ਚਾਰ ਰੋਜ਼, ਤੁਸੀਂ ਕਦੇ ਟਰਾਲੀ ਲੈ ਕੇ ਜਾਓ, ਟਰਾਲੀ ਲੈ ਕੇ ਜਾਓ, 5.5 ਰੁਪਏ ਚ ਭਰ ਲਿਆਓ, ਜੇ ਕੋਈ 9.5 ਰੁਪਏ ਮੰਗੇ ਅੱਛਾ ਸਾਨੂੰ ਦੱਸ ਦਿਓ, ਉਹਨਾਂ ਦੇ ਅੱਗੇ ਇੱਕ ਮਿੰਟ ਬਿਜੀ ਲੈਂਦੇ ਦਫ਼ਤਰ ਦੇ ਸਵਾਲ ਉਠਾਉਂਦੇ ਹੋ ਬਿਜੀ ਲੈਂਦੇ ਦਫ਼ਤਰ ਦੇ ਸਵਾਲ ਉਠਾਉਂਦੇ ਹੋ ਬਾਜਵਾ ਜੀ ਸਾਡੇ MP ਦੇ ਭਰਾ ਨੂੰ SSP ਤੁਸੀਂ ਲਾਇਆ ਬਾਜਵਾ ਜੀ, ਤੁਸੀਂ ਕਿੰਨਾ ਕਰੋ ਕਰੀ ਜਾਂਦੇ ਹੋ ਬਾਜਵਾ ਸਾਹਿਬ ਅੱਖਾਂ ਮਿਲਾਓ, ਉਹ ਅੱਖਾਂ ਹੀ ਮਿਲਾ ਰਹੇ ਆ, ਮੋਗੇ ਅੱਖਾਂ ਮਿਲਾ ਰਹੇ ਆ, ਗੱਲ ਆਪਦੀ ਗੱਲ ਕੀਤੀ ਹੈ, ਸੀਚੇਵਾਲ ਦੀ ਗੱਲ ਕੀਤੀ, ਦੋ ਜਵਾਬ ਲਓਗੇ ਐਕਸ਼ਨ ਉਹਨਾਂ ਤੇ ਕਾਦਾ ਜੀ, ਮਿੱਤਲ ਤੇ ਲਵਲੀ ਵਾਲੇ ਇਹਨਾਂ ਦੀ ਗੱਲ ਦਾ ਕੋਈ ਜਵਾਬ? ਅੱਛਾ ਇਹਨਾਂ ਦੀ ਗੱਲ ਖੇਡਦੇ, ਨਹੀਂ ਇਹ ਪਾਕਿਸਤਾਨ ਨੂੰ ਆਏ, ਨਹੀਂ ਨਹੀਂ ਇਹਨਾਂ ਦੀ ਗੱਲ ਦਾ ਕੋਈ ਜਵਾਬ ਨਹੀਂ, ਕੋਈ ਪਤਾ ਨੀ ਕੀ ਗੱਲ, ਇਹ ਤਾਂ ਕਦੇ ਕਿਤੇ ਜਾਇਆ ਹੁੰਦਾ, ਕਦੇ ਕਿਤੇ ਜਾਇਆ ਹੁੰਦਾ, ਇਹਨਾਂ ਦੀ ਗੱਲ ਦਾ ਜਵਾਬ ਨਹੀਂ, ਇਹਨਾਂ ਨੂੰ ਟਾਈਮ ਮਿਲ ਜਾਏ ਤਾਂ ਤੁਰ ਜਾਂਦੇ ਨੇ, ਹਟਾਓ ਸਰ ਇਹਨਾਂ ਨੂੰ, ਸਪੀਕਰ ਸਾਹਿਬ ਟਾਈਮ ਪੂਰਾ ਹੋ ਗਿਆ, ਭਗਵੰਤ ਸਿੰਘ ਮਾਨ ਬਾਜਵਾ ਜੀ ਬਾਜਵਾ ਜੀ ਓਏ ਅੱਛਾ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਇੱਥੇ ਰੱਖ ਦੀ, ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ, ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਹੈ ਰਿਕਾਰਡ ਨਾ ਕੀਤਾ ਜਾਵੇ। ਸਾਰੇ ਭਾਜਪਾ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਤੇ ਚਲੇ ਜਾਣ, ਸਾਰੇ ਭਾਜਪਾ ਮੈਂਬਰ ਸਭਾ ਨੂੰ ਬੇਨਤੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਚਲੇ ਜਾਣ, ਸੀਟਾਂ ਦੇ ਸ਼ਾਂਤੀ ਬੈਠੋ, ਮੈਂਬਰ ਸਭਾ ਬੈਠੋ ਬੈਠੋ, ਖਹਿਰਾ ਸਾਹਿਬ ਬੈਠੋ, ਤੁਸੀਂ ਬੈਠੋ, ਸਰ ਸਾਰੇ CM ਸਾਹਿਬ ਨੂੰ ਆਨ ਕਰੋ, ਬੈਠੋ ਬੈਠੋ, ਬਾਜਵਾ ਜੀ ਚੇਅਰ ਨੂੰ ਐਡਰੈਸ ਕਰੋ ਜੀ, ਬਾਜਵਾ ਸਾਹਿਬ ਚੇਅਰ ਨੂੰ ਐਡਰੈਸ ਕਰੋ, ਟਾਈਮ ਹੋਣ ਵਾਲਾ ਹੈ। ਹਾਂਜੀ ਸਰ, ਮੈਂ ਤੁਹਾਡੇ ਨਾਲ ਜੀ ਜੀ ਇੱਕ ਜੀ ਸਰ, ਹੁਣ ਅਗਲੀ ਗੱਲ ਸੁਣ ਲਓ, ਛੱਡ ਲਓ ਇਸ ਗੱਲ ਨੂੰ, ਮੈਂ ਤੇ ਇਹਨਾਂ ਨੂੰ ਕੋਈ ਜੀ ਜੀ ਤੁਸੀਂ ਚੇਅਰ ਨੂੰ ਛੱਡੀਏ ਆਪਾਂ ਜੀ, ਗੱਲ ਨੂੰ ਸਾਡੀ ਜੀ। ਦੂਜੀ ਗੱਲ ਇਹਨਾਂ ਬਿਜਲੀ ਦੀ ਗੱਲ ਕੀਤੀ ਸੀ, ਬਹੁਤ ਖੁਸ਼ੀ ਵਾਲੀ ਗੱਲ ਜਿਹੜੀ ਤੁਸੀਂ ਕੀਤੀ ਹੈ, ਬਟ ਮੈਂ ਇਹ ਵੀ ਪੁੱਛਣਾ ਚਾਹੁੰਦਾ 22,000